ਜੀ ਆ ਹੋਂਡਾ 23 ਮਾਡਲ ਦਾ ਟੈਬਲੇਟ ਅਸੈਂਬਲੀ ਖੋਲੀ ਹੈ ਤੇ ਇਹਨੂੰ ਫਾਲਟ ਕੀ ਹੈ ਸੋਚ ਰਹੇ ਹੋ ਕਿ ਤੁਸੀਂ ਵੀ ਟੈਬਲੇਟ ਅਸੈਂਬਲੀ ਨਵੀਂ ਵੀ ਹੈ ਤੇ ਇਹਨੂੰ ਫਾਲਟ ਕੀ ਹੋ ਸਕਦਾ। ਇਹਨੂੰ ਫਾਲਟ ਬਹੁਤ ਵੱਡਾ ਹੈ ਤੇ ਜਿਹੜੇ ਵੀਡੀਓ ਫੁੱਲ ਵੇਖਿਓ ਤੇ ਵੀਡੀਓ ਦੇ ਐਂਡ ਤੇ ਤੁਹਾਨੂੰ ਦੱਸਿਆ ਜਾਏਗਾ ਇਹਨੂੰ ਫਾਲਟ ਕੀ ਹੈ। ਤੇ ਭਾਈ ਉਹਨਾਂ ਨੇ 3 ਵਾਰੀ ਜਿਹੜਾ ਹੈਡ ਸੈਂਟਰ ਦਾ ਕੰਮ ਕਰਾਇਆ ਤੇ ਉਹਨਾਂ ਦੀ ਆਵਾਜ਼ ਨਹੀਂ ਹਟੀ। ਇਹ ਆਵਾਜ਼ ਕਿਉਂ ਨਹੀਂ ਹਟੀ? ਕਿਉਂਕਿ ਇਹ ਟੈਬਲੇਟ ਅਸੈਂਬਲੀ ਖਰਾਬ ਹੈ। ਤੇ ਜਿਹੜੇ ਸਾਡੇ ਭਰਾ ਨੂੰ ਵੀਡੀਓ ਚੰਗੀ ਲੱਗੇ ਸਾਨੂੰ ਫੋਲੋ ਲਾਈਕ ਸ਼ੇਅਰ ਕਰ ਲਓ। ਤੁਹਾਨੂੰ ਅਗਲੀ ਵੀਡੀਓ ਤੇ ਜ਼ਰੂਰ ਦੱਸਾਂਗੇ। ਤੁਹਾਨੂੰ ਸੱਚ ਦੱਸਿਓਗੇ।